30,000 ਲੋਕ ਕੈਨੇਡਾ ਦੇ ਵਿੱਚ ਡਿਪੋਰਟੇਸ਼ਨ ਦੇ ਰਿਸਕ ਦਾ ਸਾਹਮਣਾ ਕਰ ਰਹੇ ਨੇ। ਉਹਦੇ ਵਿੱਚੋਂ ਆਊਟ ਆਫ ਦੈਟ 30,000 9,000 ਪੰਜਾਬੀ ਨੇ। Our actual prediction just the immigration wiki the community जो गल्ला हो रहे हैं we're thinking upwards of 50,000 अच्छा लोग no effect हो सकता 30 नहीं मतलब 50 आ। and we are seeing कि CBSA Canada Border Service Agency ਹੁਣ next steps ਹੁਣ ਤਿਆਰ ਕਰ ਰਹੇ ਨੇ so it is active it is happening ਜਦੋਂ ਵੀ ਉਹ final refusal ਮਿਲ ਗਿਆ ਤੁਹਾਡੇ ਕੋਲ 30 ਦਿਨ ਹੈਗੇ ਨੇ ਜਿਹਦੇ ਵਿੱਚ ਤੁਸੀਂ ਵਾਪਸ ਜਾਣਾ ਜੇ ਤੁਸੀਂ ਵਾਪਸ ਨਹੀਂ ਚਲੇ ਗਏ ਉਹ departure order ਇੱਕ deportation order ਬਣ ਜਾਂਦੀ ਹੈ। ਉਹ ਅੱਛਾ that's a permanent ban ਸੋ ਜਿਹੜੇ ਲੋਕਾਂ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਨੇ ਪਰਮਿਟ ਵੀਜ਼ਾ ਸਾਰੇ ਕੁਝ ਐਕਸਪਾਇਰ ਹੋ ਗਿਆ ਪਰ ਉਹਨਾਂ ਨੇ ਐਪਲੀਕੇਸ਼ਨਾਂ ਲਾਈਆਂ ਹੋਈਆਂ ਆ ਰਿਫਿਊਜੀ ਕਲੇਮਸ ਲਾਏ ਹੋਏ ਨੇ ਉਹਨਾਂ ਦਾ ਕੀ ਬਣੇਗਾ? the approval rate almost 3-4% ਹੈਗੇ ਹੁਣ। ਅੱਛਾ ਉਹ ਚ ਵੀ ਹੈ ਨਹੀਂ। it's a very ਜਤਨ ਇੱਕ ਹੋਰ ਦੱਸੋ ਕਿ 9,27,927,000 ਜਿਹੜੇ ਵਰਕ ਪਰਮਿਟਸ ਆ ਉਹ ਇਸ ਸਾਲ ਦੇ ਵਿੱਚ ਐਕਸਪਾਇਰ ਹੋਣੇ ਆ। ਯਪ ਤੇ ਫਿਰ ਹੁਣ ਰੀਅਲਿਸਟਿਕ ਆਪਸ਼ਨਸ ਕੀ ਨੇ ਜਿਨ੍ਹਾਂ ਦੇ ਪਰਮਿਟ ਲੈਪਸ ਹੋ ਜਾਣਗੇ ਤੇ ਜਿਹੜੇ ਕੁਆਲੀਫਾਈ ਵੀ ਨਹੀਂ ਕਰਦੇ ਰੂਰਲ PR ਪੈਥਵੇ ਵਾਸਤੇ? ਫ੍ਰੈਂਚ that's the key now ਸਾਰੇ ਫ੍ਰੈਂਚ ਦੇ ਪਿੱਛੇ ਜਾ ਰਹੇ ਹੁਣ ਸਾਰੇ ਹੁਣ ਅਲਬਰਟਾ 'ਚ ਫ੍ਰੈਂਚ ਦਾ ਕੀ ਮਤਲਬ ਹੈ ਜੇ ਅਸੀਂ ਕਰ ਲਈਏ ਤਾਂ? fully agree with you and they're starting to understand ਅਸੀਂ ਹੁਣ ਅਲਬਰਟਾ 'ਚ ਫ੍ਰੈਂਚ ਸਿੱਖ ਕੇ ਆ ਕੇ ਬਹਿ ਜਾਈਏ ਇੱਥੇ ਤੇ ਵਰਤਣੀ ਕਿੱਥੇ ਆ? yeah I agree with you ਇੱਥੇ ਤਾਂ ਅੰਗਰੇਜ਼ੀ ਨਹੀਂ ਵਰਤ ਹੁੰਦੀ। ਦੱਸੋ ਮਤਲਬ ਮੈਂ ਆਈਲੈਟਸ ਕਰਕੇ ਆਵਾਂ 8 ਲੈ ਕੇ ਆਵਾਂ ਇੰਗਲਿਸ਼ ਦੇ ਪਾਸ ਕਰਕੇ ਆਵਾਂ ਇੱਥੇ ਵਰਤਣੀ ਕਿੱਥੇ ਆ? ਮੇਰਾ ਵਕੀਲ ਪੰਜਾਬੀ ਬੋਲਦਾ ਮੇਰਾ ਡਾਕਟਰ ਪੰਜਾਬੀ ਬੋਲਦਾ ਮੇਰਾ ਗਰੋਸਰੀ ਸਟੋਰ ਪੰਜਾਬੀ ਬੋਲਦਾ ਮੈਂ ਕਰਨੀ ਕੀ ਅੰਗਰੇਜ਼ੀ ਮੈਂ? it seems like a federal government high wage positions ਨੂੰ priority ਦੇ ਰਹੇ ਨੇ and ਜੋ ਲੋਗ ਹੁਣ high skilled I say quotations high skilled ਕੰਮ ਕਰ ਰਹੇ ਨੇ from the government's perspective ਉਹਨਾਂ ਨੂੰ priority ਪ੍ਰੋਗਰਾਮ ਦੇ ਅੱਜ ਦੇ ਇਸ ਹਿੱਸੇ ਵਿੱਚ ਮੇਰੇ ਨਾਲ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਿਰ ਵਕੀਲ ਜਤਿਨ ਸ਼ੋਰੀ ਜੀ ਸਾਡੇ ਨਾਲ ਸ਼ਾਮਲ ਹੋ ਰਹੇ ਨੇ। ਜਤਿਨ ਤੁਹਾਡਾ ਬਹੁਤ ਸਵਾਗਤ। ਵੈਰੀ ਗੁੱਡ ਮਾਰਨਿੰਗ ਵੈਲਕਮ ਜੀ ਐਨ। good morning thank you for having me ਥੈਂਕ ਯੂ ਜੀ ਥੈਂਕ ਯੂ। ਤੇ ਇੰਗਲਿਸ਼ ਟ੍ਰਿਬਿਊਨ ਨੇ ਇੱਕ ਖਬਰ ਛਾਪੀ ਹੈ ਇੰਡੀਆ ਦੇ ਵਿੱਚ ਕਿ 30,000 ਲੋਕ ਕੈਨੇਡਾ ਦੇ ਵਿੱਚ ਡਿਪੋਰਟੇਸ਼ਨ ਦੇ ਰਿਸਕ ਦਾ ਸਾਹਮਣਾ ਕਰ ਰਹੇ ਨੇ। ਉਹਦੇ ਵਿੱਚੋਂ ਆਊਟ ਆਫ ਦੈਟ 30,000 9,000 ਪੰਜਾਬੀ ਨੇ ਤੇ ਬਿੱਲ C-12 ਦਾ ਜਿਹੜਾ ਉਹਦੇ ਅੰਡਰ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਸੋ 9,000 ਪੰਜਾਬੀਜ਼ ਵਾਪਸੀ ਦੀ ਰਿਸਕ ਦੇ ਵਿੱਚ ਨੇ। ਕੀ ਕਹੋਗੇ ਕੀ ਲੱਗ ਰਿਹਾ ਕੀ ਹੋ ਰਿਹਾ ਹੈ? First of all, it's very interesting ਮੈਨੂੰ ਪਤਾ ਨਹੀਂ ਕਿ ਉਹਨਾਂ ਨੇ 9,000 ਨੰਬਰ ਕਿੱਥੋਂ ਲੱਭਿਆ but either way I'm not that surprised and ਉਹ ਕਹਿ ਰਹੇ ਨੇ ਕਿ 30,000 ਲੋਕ ਨੂੰ ਇਫੈਕਟ ਹੋ ਸਕਦਾ ਬਿੱਲ C-12 our actual prediction just the immigration wiki the community ਜੋ ਗੱਲਾਂ ਹੋ ਰਹੇ ਨੇ we're thinking upwards of 50,000 ਅੱਛਾ ਲੋਕ ਨੂੰ ਇਹ ਇਫੈਕਟ ਹੋ ਸਕਦਾ 30 ਨਹੀਂ ਮਤਲਬ 50 ਆ। that's our I think the conservative number ਹੈ ਜੀ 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 But I guess it's important to understand कि Bill C-12 the मतलब की होंदा क्योंकि as we all know at the end of March ये हुन कानून बन गए and generally speaking ਇਹਦਾ ਮਤਲਬ ਇਹ ਹੈ ਕਿ ਜੋ ਵੀ 9,000 ਜਾਂ ਉਸ ਤੋਂ ਜ਼ਿਆਦਾ ਵੀ ਜੋ ਵੀ ਲੋਕ ਹੋ ਸਕਦੇ ਨੇ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਪਿਛਲੇ ਸਾਲ ਜੂਨ ਦੇ ਵਿੱਚ ਜੂਨ ਤੋਂ ਬਾਅਦ ਉਹਨਾਂ ਨੇ ਇੱਕ refugee claim ਸ਼ੁਰੂ ਕੀਤਾ ਸੀ that's what this really means at the end of the day and at the time ਜਦੋਂ ਵੀ ਉਹਨਾਂ ਨੇ ਇਹ refugee claim ਬਣਵਾਇਆ ਸੀ by that time ਉਹਨਾਂ ਦਾ total ਜੋ ਕੈਨੇਡਾ ਵਿੱਚ ਰਹਿਣ ਦਾ ਟਾਈਮ ਹੈਗਾ ਸੀ ਉਸ ਤੋਂ sorry ਇੱਕ ਸਾਲ ਤੋਂ ਅੱਗੇ ਇੱਕ ਸਾਲ ਤੋਂ ਜ਼ਿਆਦਾ ਉਹਨਾਂ ਨੇ ਇੱਥੇ ਟਾਈਮ ਸਪੈਂਡ ਕੀਤਾ ਜਦੋਂ ਵੀ ਉਹਨਾਂ ਨੇ ਐਪਲੀਕੇਸ਼ਨ ਲਾਇਆ ਸੀ so automatically according to this law ਹੁਣ ਉਹਨਾਂ ਦਾ refugee claim ਅੱਗੇ ਹੋਰ ਨਹੀਂ ਜਾ ਸਕਦਾ they are going to make it ineligible ਮੈਂ ਇਹ ਨਹੀਂ ਕਹਿ ਰਿਹਾ ਕਿ refusal ਹੋ ਰਿਹਾ refusal ਮਤਲਬ ਥੋੜਾ ਜਿਹਾ different ਹੁੰਦਾ but it is ineligible ਤਾਂ ineligible ਦਾ ਮਤਲਬ ਇਹ ਹੈਗਾ ਕਿ ਹੁਣ ਉਹ ਇਹ ਕੇਸ ਹੁਣ ਅੱਗੇ ਹੋਰ ਨਹੀਂ ਜਾ ਸਕਦਾ ਹੁਣ ਇਹ ਕੇਸ ਉਹ ਇੱਕ ਨਵਾਂ ਸਿਸਟਮ ਦੇ ਕੋਲ ਸ਼ਿਫਟ ਕਰਾਂਗੇ ਤਾਂ ਫਿਰ ਇਹ ਜੋ ਬੰਦੇ ਹੈਗੇ ਨੇ ਜੋ ਲੋਕ ਹੈਗੇ ਨੇ families individuals ਜੋ ਵੀ ਗੱਲ ਆ ਉਹਨਾਂ ਨੂੰ ਅੱਗੇ refugee claim hearings ਉਹ options ਹੁਣ ਹੈ ਨਹੀਂ
and so that's a, you know, big population, obviously, but generally speaking now, procedural fairness letters, koi chittiyan bhi hun shuru ho gaye. Assi har din almost jo bhi sade refugee clients hai ne jo is ਕਾਨੂੰਨ ਵਿੱਚ ਫਸ ਗਏ ਉਹਨਾਂ ਨੂੰ ਹੁਣ ਇਹ ਚਿੱਠੀਆਂ ਵੀ ਮਿਲ ਰਹੇ ਨੇ, and we are seeing ਕਿ CBSA, Canada Border Service Agency, ਹੁਣ next steps ਹੁਣ ਤਿਆਰ ਕਰ ਰਹੇ ਨੇ, so it is active, it is happening. ਇਹ ਹੋਣਾ ਹੀ ਆ. ਸੋ ਜਿਹੜਾ ਬੀਟ ਜਿਹੜਾ ਸਾਡਾ ਜਿਸ ਕਾਨੂੰਨ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਉਸ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਦੀ ਥੋੜ੍ਹਾ ਸਾਨੂੰ ਸਮਝਾਓਗੇ ਵੀ ਕੌਣ ਕਿਵੇਂ ਆਪਾਂ ਕਦੋਂ ਅਪਲਾਈ ਕਰ ਸਕਦੇ ਸੀ ਜਾਂ ਹੁਣ ਨਹੀਂ ਕਰ ਸਕਦੇ ਅਸੀਂ? Actually, ਅੱਜ ਤੁਸੀਂ so Bill C-12 ਜਿਹਦਾ ਅਸੀਂ ਰੈਫਰੈਂਸ ਹੁਣ ਲੈ ਰਹੇ ਨੇ ਜੀ, ਉਹਦੇ 'ਚ ਕਾਫੀ ਹੁਣ ਇਨਫੋਰਮੇਸ਼ਨ ਹੈਗੀ ਹੈ, but I think ਸਭ ਤੋਂ ਪੋਪੂਲਰ ਗੱਲ refugee ਦੇ ਉੱਤੇ ਹੋ ਰਿਹਾ. Now, what Bill C-12 effectively does is ਜੋ ਲੋਕ ਨੇ ਹੁਣ ਇੱਕ refugee claim ਸ਼ੁਰੂ ਕੀਤਾ ਹਾਂਜੀ ਪਿਛਲੇ 5 ਸਾਲ ਵਿੱਚ, ਜੀ, let's say 6 ਸਾਲ ਵਿੱਚ, I guess, ਕਿਉਂਕਿ ਉਹ 2020 ਤੱਕ ਹੁਣ ਟਾਈਮ ਜਾ ਰਿਹਾ. ਓਕੇ. Effectively, ਇਹ ਹੁਣ ਰੂਲ ਸ਼ੁਰੂ ਹੋ ਗਏ ਕਿ ਜੇ ਤੁਸੀਂ ਅੱਜ ਮਤਲਬ ਜੂਨ 2020 ਤੋਂ ਬਾਅਦ ਤੁਸੀਂ ਇੱਕ refugee claim ਸ਼ੁਰੂ ਕਰ ਦਿੰਦੇ ਜੀ, ਉਹ ਨੈਕਸਟ ਸਟੈਪ ਪਹੁੰਚਣ ਤੋਂ ਪਹਿਲੇ ਮਤਲਬ ਤੁਸੀਂ ਐਪਲੀਕੇਸ਼ਨ ਲਾਉਂਦੇ ਨੇ, then eventually ਇੱਕ ਇੰਟਰਵਿਊ ਹੁੰਦਾ, ਫਿਰ eventually ਇੱਕ ਹੀਅਰਿੰਗ ਤੱਕ ਜਾ ਸਕਦੇ ਆ ਜੀ. ਪਰ ਇੰਟਰਵਿਊ ਤੋਂ ਪਹਿਲੇ ਹੁਣ ਇਮੀਗ੍ਰੇਸ਼ਨ ਦੇਖਾਂਗੇ ਕਿ ਤੁਸੀਂ ਕਿੰਨਾ ਹੁਣ ਟਾਈਮ ਕੈਨੇਡਾ ਵਿੱਚ ਸਪੈਂਡ ਕੀਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ, ਰਾਈਟ ਜੀ. ਐਂਡ ਐਟ ਦ ਟਾਈਮ ਆਫ ਸਬਮਿਸ਼ਨ ਜੇ ਤੁਹਾਡਾ 1 ਸਾਲ ਤੋਂ ਅੱਗੇ ਟਾਈਮ ਹੋ ਗਿਆ ਕੈਨੇਡਾ ਵਿੱਚ ਟੈਂਪਰੇਰੀ ਰੈਜ਼ੀਡੈਂਟ ਬਣ ਕੇ, ਵਿਜ਼ਿਟਰ ਬਣ ਕੇ, ਜੋ ਵੀ ਗੱਲ ਆ, ਸਿਚੁਏਸ਼ਨ ਇੱਦਾਂ ਵੀ ਹੋ ਸਕਦਾ ਕਿ ਸ਼ਾਇਦ ਤੁਸੀਂ ਇੱਕ ਵਾਰੀ 2021 ਦੇ ਵਿੱਚ ਆਏ ਸੀ, ਜੀ ਜੀ, ਵਾਪਸ ਚਲੇ ਗਏ 3 ਮਹੀਨੇ ਬਾਅਦ, ਜੀ, ਹੁਣ ਤੁਸੀਂ ਲਾਸਟ ਵੀਕ ਵਾਪਸ ਆ ਗਏ, ਫਿਰ ਆ ਗਏ, ਹਾਂਜੀ, ਰਾਈਟ, ਫਿਰ ਵੀ ਤੁਸੀਂ ਡਿਸਕੁਆਲੀਫਾਈਡ ਹੈਗੇ ਨੇ. ਉਹ ਟਾਈਮ ਸਭ ਤੋਂ ਪਹਿਲਾਂ ਐਂਟਰੀ ਤੋਂ ਸ਼ੁਰੂ ਹੁੰਦਾ, ਓਕੇ ਆਫਟਰ 2020, ਜੀ ਜੀ ਜੀ. ਸੋ ਜੇ ਅੱਜ ਤੁਸੀਂ ਹੁਣ ਇਸ ਸਿਚੁਏਸ਼ਨ ਵਿੱਚ ਆਪਣਾ ਐਪਲੀਕੇਸ਼ਨ ਲਾਉਣਾ ਚਾਹੁੰਦੇ ਨੇ, ਮਤਲਬ ਅੱਗੇ ਜੋ ਨੈਕਸਟ ਸਟੈਪਸ ਹੈਗੇ ਨੇ ਕੋਈ ਰਿਵਿਊ ਕੁਛ ਨਹੀਂ ਹੋਗਾ, ਉਹ ਕਹਾਂਗੇ ਕਿ ਦੇਖੋ ਹੁਣ ਤੁਸੀਂ ਇਨਐਲੀਜੀਬਲ ਹੈਗੇ ਨੇ. ਸੋ ਸਿੱਧੀ ਗੱਲ ਹੈ ਵੀ ਤੁਹਾਡੀ ਨਾ ਹੀ ਆ, ਫਿਰ ਨਾ ਜਾਂ ਦੂਜੇ ਸਟਰੀਮਸ ਹੁੰਦੇ ਨੇ ਨਾ. ਨੈਚੁਰਲੀ ਕੀ ਹੋ ਰਿਹਾ ਕਿ ਉਹ ਜੋ ਬੰਦੇ ਹੁਣ ਇਸ ਗੱਲ ਵਿੱਚ ਫਸ ਗਏ ਉਹਨਾਂ ਦਾ ਫਾਜ਼ ਇੱਕ ਡਿਫਰੈਂਟ ਸਿਸਟਮ ਦੇ ਕੋਲ ਹੁਣ ਸ਼ਿਫਟ ਹੋ ਗਿਆ. ਉਹਨੂੰ ਕਹਿੰਦੇ ਨੇ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ, ਪ੍ਰੀ ਰਿਮੂਵਲ ਰਿਸਕ, ਜੀ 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 ਜੀ. ਕਿਉਂਕਿ ਕੀ ਹੁੰਦਾ ਕਿ ਜਦੋਂ ਐਗਜ਼ੈਕਟਲੀ ਜਦੋਂ ਵੀ ਸ਼ੁਰੂ ਵਿੱਚ ਤੁਸੀਂ ਰੈਫਿਊਜੀ ਕੇਸ ਮਤਲਬ ਤੁਸੀਂ ਸਟਾਰਟ ਕਰਦੇ ਨੇ, ਕਾਫੀ ਹੁਣ ਡਾਕੂਮੈਂਟਸ ਵੀ ਤੁਹਾਡੇ ਕੋਲ ਆਉਂਦੇ ਨੇ. ਵਨ ਆਫ ਦੋਜ਼ ਡਾਕੂਮੈਂਟਸ ਇਹਨੂੰ ਕਹਿੰਦੇ ਨੇ ਡਿਪਾਰਚਰ ਆਰਡਰ, ਜੀ. ਇੱਕ ਮਤਲਬ ਡਿਪੋਰਟੇਸ਼ਨ ਦਾ ਇੱਕ ਆਰਡਰ ਹੁੰਦਾ, ਇਟਸ ਨਾਟ ਅ ਸਟ੍ਰਿਕਟ, ਬਟ ਉਹ ਡਿਪਾਰਚਰ ਆਰਡਰ ਦਾ ਮਤਲਬ ਇਹ ਹੈਗਾ ਕਿ ਜਦ ਵੀ ਤੁਹਾਡਾ ਹੁਣ ਫਾਈਲ ਰਿਫਿਊਜ਼ਡ ਹੋ ਗਿਆ, ਵਟਐਵਰ ਸਟੇਜ, ਅਪੀਲ ਤੋਂ ਬਾਅਦ, ਫੈਡਰਲ ਕੋਰਟ ਤੋਂ ਬਾਅਦ, ਜੋ ਵੀ ਗੱਲ ਆ, ਜਦੋਂ ਵੀ ਉਹ ਫਾਈਨਲ ਰਿਫਿਊਜ਼ਲ ਮਿਲ ਗਿਆ, ਤੁਹਾਡੇ ਕੋਲ 30 ਦਿਨ ਹੈਗੇ ਨੇ ਜਿਹਦੇ ਵਿੱਚ ਤੁਸੀਂ ਵਾਪਸ ਜਾਣਾ. ਜੇ ਤੁਸੀਂ ਵਾਪਸ ਨਹੀਂ ਚਲੇ ਗਏ, ਉਹ ਡਿਪਾਰਚਰ ਆਰਡਰ ਇੱਕ ਡਿਪੋਰਟੇਸ਼ਨ ਆਰਡਰ ਬਣ ਜਾਂਦੀ ਹੈ ਫਿਰ. ਅੱਛਾ, that's a permanent ban. ਫਿਰ permanent ban. What that means though now is ਉਹ ਲੋਕ ਹੁਣ ਜੋ ਇਹ ਕਾਨੂੰਨ ਵਿੱਚ ਫਸ ਗਏ, actually ਉਹਨਾਂ ਦਾ ਹੁਣ ਡਿਪਾਰਚਰ ਆਰਡਰਸ ਡਿਪੋਰਟੇਸ਼ਨ ਚ ਬਦਲ ਗਏ ਨਹੀਂ, ਬਟ ਹੁਣ ਉਹਨਾਂ ਦਾ 30 ਦਿਨ ਕਲੌਕ ਸ਼ੁਰੂ ਹੋ ਜਾਂਦਾ, ਜੀ ਜੀ ਜੀ. ਐਂਡ so it's a complication. So ਜੇ ਉਹ 30 ਦਿਨਾਂ ਚ ਨਹੀਂ ਜਾਂਦੇ ਫਿਰ ਡਿਪੋਰਟੇਸ਼ਨ ਬਣੇਗਾ. I'll just say ਕਿ ਉਹ 30 ਦਿਨਾਂ ਦਾ ਜਾਣ ਤੋਂ ਪਹਿਲੇ ਤੁਹਾਡੇ ਕੋਲ ਭਰਾ ਦਾ ਵੀ ਆਪਸ਼ਨ ਹੁੰਦਾ, ਓਕੇ ਜੀ. Now all these people ਜੋ ਹੁਣ ਉਹਨਾਂ ਦਾ expectation ਇਹ ਸੀ ਕਿ ਉਹਨਾਂ ਦਾ refugee case ਉਹ ਲੜਾਈ ਕਰ ਸਕਦੇ ਨੇ. Now they're not going to be able to do that. ਹੁਣ ਇੱਕ ਭਰਾ ਦੇ ਕੋਲ shift ਹੋ ਗਿਆ. ਭਰਾ ਦਾ ਗੱਲ ਇਹ ਹੈਗੇ ਕਿ ਉੱਥੇ normally ਕੋਈ hearings ਨਹੀਂ ਹੁੰਦੇ. ਅੱਛਾ ਜੀ, ਪੂਰਾ ਮਤਲਬ ਹੁਣ paper basis ਤੇ application ਦਾ ਲੜਾਈ ਹੋ ਗਈ. ਮੈਂ ਫਿਰ ਇਹਨੂੰ ਥੋੜਾ ਜਿਹਾ ਹੋਰ ਸਮਝਣਾ ਚਾਹੁੰਦਾ ਕਿ ਮੈਨੂੰ ਆ ਗਿਆ ਡਿਪਾਰਚਰ ਆਰਡਰ, ਕਰੈਕਟ. ਸੋ ਹੁਣ ਮੈਂ ਉਹਨਾਂ ਵਿਦਨ ਨੈਕਸਟ 30 ਡੇਜ਼ ਮੈਂ ਭਰਾ ਦੇ ਕੋਲ ਜਾਣਾ ਜਿਹੜੇ ਕਿ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਕਰਵਾਉਣੀ ਆ ਕਿ ਜੇ ਮੈਨੂੰ ਵਾਪਸ ਭੇਜ ਦਿੱਤਾ ਮੇਰੇ ਕੰਟਰੀ ਵਿੱਚ ਤਾਂ ਉੱਥੇ ਤਾਂ ਮੇਰੀ ਜਾਨ ਨੂੰ ਖਤਰਾ ਹੈ, ਕਰੈਕਟ. ਸੋ ਜੇ ਮੈਨੂੰ ਖਤਰਾ ਹੈਗਾ ਉੱਥੇ ਸੱਚੀ ਮੁੱਚੀ, ਫਿਰ ਮੈਂ ਰਹਿ ਜਾਵਾਂਗਾ ਇੱਥੇ as long as ਉਹ ਮੰਨਦੇ ਨੇ ਫਾਈਲ ਪ੍ਰੋਸੈਸ ਦੇ ਵਿੱਚ, ਰਾਈਟ. ਕਿਉਂਕਿ ਦੇਖੋ ਅਗੇਨ ਮੇਨ ਡਿਫਰੈਂਸ ਇਹ ਹੈਗਾ ਕਿ ਭਰਾ ਦਾ ਸਿਸਟਮ ਦੇ ਵਿੱਚ ਆਟੋਮੈਟਿਕਲੀ ਕੋਈ ਹੀਅਰਿੰਗ ਨਹੀਂ ਹੁੰਦਾ. ਤੁਸੀਂ ਮਤਲਬ ਕੋਈ ਜੱਜ ਦੇ ਸਾਹਮਣੇ ਲਾਈਕ ਬੋਰਡ ਮੈਂਬਰ ਜਾਂ ਕੋਈ ਆਫਿਸਰ ਸਾਹਮਣੇ ਤੁਸੀਂ ਆਪਣਾ ਕੇਸ ਪ੍ਰੋਪਰਲੀ ਇਮੋਸ਼ਨਲੀ ਲਾਈਕ ਯੂ ਕੈਨ ਯੂ ਨੋ
reading something on paper versus seeing a person explain their story. Exactly. Huge difference. Brother, which एक mechanism है क्या, एक system है क्या जिधर through तुसी एक hearing मंगवा सकते हैं. तो क्या कहेंगे, देखो मेरा hearing होना चाहिए, मैं hearing पूछते हैं. Okay, हाँ जी. It's not that every time they have to give it. Okay. Number one. Second ਗੱਲ ਇਹ ਹੈਗੀ ਕਿ ਅਸੀਂ ਬਹੁਤ ਵਧੀਆ ਜਾਣਦੇ ਨੇ ਕਿ product approval rate almost maybe 3-4% ਹੈਗੇ ਹੁਣ. ਅੱਛਾ, ਉਹ ਚ ਵੀ ਹੈ ਨਹੀਂ. Yeah, it's a very, very low approval rate. Oh my goodness. And so ਉਹ ਬੰਦੇ ਨੂੰ basically ਇੱਕ ਬਹੁਤ like important function when missing out on the system which I'll say one other thing, you know, ਕਿਉਂਕਿ I don't know ਜੇ ਲੋਕ ਇਹ ਗੱਲ ਜਾਣਦੇ ਨੇ ਜਾਂ ਨਹੀਂ, but just last week CBC ਨੇ ਇੱਕ article ਵੀ release ਕੀਤਾ ਸੀ, but ਹੁਣ federal court ਦੇ ਵਿੱਚ ਜੀ, ਕਿਉਂਕਿ ਪੂਰਾ ਦੇਸ਼ ਵਿੱਚ you can imagine ਕਿੰਨੇ ਵਕੀਲ ਹੈਗੇ ਨੇ, right? And ਅਸੀਂ ਇੱਕ band ਹੁਣ ਸ਼ੁਰੂ ਕੀਤਾ and ਉਹ group through that group ਅਸੀਂ ਹੁਣ federal court ਦੇ ਵਿੱਚ ਲੜਾਈ ਕਰ ਰਹੇ ਨੇ, ਸ਼ੁਰੂ ਕਰ ਰਹੇ ਨੇ ਜੀ, ਕਿ ਇਹ ਜੋ ਕਾਨੂੰਨ ਹੈਗੇ ਇਹ unconstitutional. Okay. And so actually federal court last week ਉਹਨਾਂ ਨੇ case approve ਕੀਤਾ, ਮਤਲਬ ਹੈਗੇ ਕਿ ਉਹ ਜਾਣਦੇ ਨੇ ਕਿ ਇੰਨੇ ਸਾਰੇ cases ਹੁਣ ਸ਼ੁਰੂ ਹੋਣਗੇ federal court ਦੇ ਵਿੱਚ. So ਜਿੱਥੇ ਇਹ cases federal court ਦੇ ਵਿੱਚ ਸ਼ੁਰੂ ਹੁੰਦੇ ਨੇ, ਸ਼ਾਇਦ ਇਹ ਜੋ ਜੋ fairness letters ਹੈਗੇ ਨੇ, ਜੋ ਵੀ next steps normally ਇਹ follow ਕਰਨਾ ਚਾਹੁੰਦੇ ਨੇ government ਸਰਕਾਰ, ਹਾਂਜੀ, ਉਹ ਰੋਕਾਂਗੇ temporarily. Okay. ਉਹ ਕਹੇਂਗੇ ਅਸੀਂ ਇਹ ਹੁਣ federal court ਵਿੱਚ ਸੁਣਨਾ ਚਾਹੁੰਦੇ ਨੇ, ਇੱਥੇ ਲੜਾਈ ਹੋਗਾ. So there's going to be hundreds of cases, maybe thousands of cases. My goodness. ਜੋ ਹੁਣ ਰੋਕਾਂਗੇ. And this has happened in the past. This is call it a class action. It's not technically class action ਤਾਂ ਨਹੀਂ ਹੈਗਾ, but main ਗੱਲ definitely ਹੈਗਾ ਕਿ ਜੋ ਲੋਕ ਹੁਣ ਇਹ specific situation scenario ਵਿੱਚ fit ਹੁੰਦੇ ਨੇ, ਉਹਨਾਂ ਦਾ ਕੇਸ ਸ਼ਾਇਦ ਉਹ ਰੋਕ ਸਕਦੇ ਨੇ. So we are you know, ਜਿੱਥੇ ਸਾਡੇ ਆਫਿਸ ਵਿੱਚ ਇਹ ਕੇਸਿਸ ਆ ਰਹੇ ਨੇ, ਜੋ ਚਿੱਠੀਆਂ ਆ ਰਹੇ ਨੇ ਕਿ ਤੁਸੀਂ ਹੁਣ inadmissible ਬਣ ਗਏ ਜਾਂ ਜੋ ਵੀ ਗੱਲ ਹੈ ineligible, ਅਸੀਂ ਹੁਣ ਇੱਕ ਸਪੈਸ਼ਲ ਤਰੀਕੇ ਨਾਲ ਜਵਾਬ ਦੇ ਰਹੇ ਨੇ ਕਿ ਫਿਰ ਅਸੀਂ ਫੈਡਰਲ ਕੋਰਟ ਦੇ ਲਈ ਸੈਟ ਅਪ ਕਰ ਸਕਦੇ ਨੇ. ਰਾਈਟ, ਬਿਲਕੁਲ ਜੇ ਉਸ ਪੁਆਇੰਟ ਤੱਕ ਅਸੀਂ ਪਹੁੰਚ ਗਏ. ਹੁਣ ਜਿਵੇਂ ਬਿੱਲ C-12 ਨੂੰ ਮਾਰਚ ਦੇ ਲਾਸਟ ਵੀਕ 'ਚ ਮਿਲ ਗਈ ਅਸੈਂਟ, ਰਾਇਲ ਅਸੈਂਟ ਮਿਲ ਗਈ, ਉਸਨੇ ਉਹਨੂੰ ਕਾਨੂੰਨ ਬਣ ਗਿਆ ਹੁਣ, ਜਿਵੇਂ ਤੁਸੀਂ ਦੱਸਿਆ ਹੀ ਹੈ. ਸੋ ਜਿਹੜੇ ਲੋਕਾਂ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਨੇ ਪਰਮਿਟ, ਵੀਜ਼ਾ, ਸਾਰੇ ਕੁਝ ਐਕਸਪਾਇਰ ਹੋ ਗਿਆ, ਪਰ ਉਹਨਾਂ ਨੇ ਐਪਲੀਕੇਸ਼ਨਾਂ ਲਾਈਆਂ ਹੋਈਆਂ ਆ, ਰਿਫਿਊਜੀ ਕਲੇਮਸ ਲਾਏ ਹੋਏ ਨੇ ਉਹਨਾਂ ਦੇ, ਉਹਨਾਂ ਦਾ ਕੀ ਬਣੇਗਾ? Well, I don't know, like it depends ਕਿ ਜੇ ਉਹਨਾਂ ਨੂੰ ਚਿੱਠੀ ਮਿਲਿਆ ਜਾਂ ਨਹੀਂ. ਜੇ ਹਜੇ ਤੱਕ ਚਿੱਠੀ ਨਹੀਂ ਮਿਲਿਆ, I don't know if ਜੇ ਉਹ ਜਾਣਦੇ ਨੇ ਜਾਂ ਨਹੀਂ ਕਿ ਉਹ ਕਾਨੂੰਨ ਵਿੱਚ ਨਵਾਂ ਰੂਲ ਵਿੱਚ ਫਸ ਗਏ ਜਾਂ ਨਹੀਂ, but ਜੇ ਉਹ ਨੋਟਿਸ ਅਸੀਂ ਕਹਿੰਦੇ ਨੇ ਉਹ ਹਜੇ ਤੱਕ ਮਿਲਿਆ ਨਹੀਂ, then ਤੁਸੀਂ ਆਪਣਾ work permit ਫਿਰ extension ਤੁਸੀਂ ਲਗਾ, like not extend, well ਜੇ ਹੁਣ out of status like expired ਹੋ ਗਿਆ, then you file for a new one. ਇੱਕ ਨਵਾਂ work permit ਦੀ application ਤੁਸੀਂ ਲਾ ਸਕਦੇ ਨੇ on the basis of the fact ਕਿ ਤੁਹਾਡਾ ਤੁਸੀਂ ਅਪਲਾਈ ਕੀਤਾ ਹੋਇਆ refugee case ਹਜੇ processing ਵਿੱਚ ਆ, right? ਜੀ ਜੀ ਜੀ, ਕਿਉਂਕਿ 2-3 ਸਾਲ ਦਾ ਟਾਈਮ ਲੱਗ ਰਿਹਾ ਜੇ ਤੁਸੀਂ hearing ਦਾ ਵੇਟ ਕਰ ਰਹੇ ਨੇ application ਤੋਂ ਬਾਅਦ. So definitely ਉਹਨਾਂ ਕੋਲ options ਤਾਂ ਹੈਗੇ ਨੇ. ਜਤਨ ਇੱਕ ਹੋਰ ਦੱਸੋ ਕਿ 9,27,927 ਜਿਹੜੇ ਵਰਕ ਪਰਮਿਟਸ ਆ ਉਹ ਇਸ ਸਾਲ ਦੇ ਵਿੱਚ ਐਕਸਪਾਇਰ ਹੋਣੇ ਆ. ਤੇ ਫਿਰ ਹੁਣ ਰੀਅਲਿਸਟਿਕ ਆਪਸ਼ਨਸ ਕੀ ਨੇ ਜਿਨ੍ਹਾਂ ਦੇ ਪਰਮਿਟ ਲੈਪਸ ਹੋ ਜਾਣਗੇ ਤੇ ਜਿਹੜੇ ਕੁਆਲੀਫਾਈ ਵੀ ਨਹੀਂ ਕਰਦੇ ਰੂਰਲ PR ਪੈਥਵੇ ਵਾਸਤੇ? I am seeing more and more questions and consultations, I should say, especially from this group of people. So I agree with you. Sare jandane ke this year is going to be very interesting when we come to December. Yeah. I think jo options hai ne for those jida hona work permit the expiry hona la saal, it boils down to the basics, right? ਕਾਫੀ ਲੋਕ ਹੁਣ ਪੋਸਟ ਗ੍ਰੈਜੂਏਸ਼ਨ ਓਪਨ ਵਰਕ ਪਰਮਿਟ 'ਤੇ ਹੈਗੇ ਨੇ, ਮਤਲਬ ਹੈਗਾ ਕਿ ਉਹ ਸਟੂਡੈਂਟਸ ਬਣ ਕੇ ਇੱਥੇ ਆਏ ਸੀ, ਉਹਨਾਂ ਕੋਲ ਬਸ ਆਖਰੀ ਆਪਸ਼ਨ ਇਹ ਹੈਗੇ ਕਲੋਜ਼ਡ ਵਰਕ ਪਰਮਿਟ ਦੀ. That's really what it comes down to. Closed work permit. Closed work permit. Now ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਬਸ ਜੋ ਵੀ LMI ਦੇ ਪਿੱਛੇ ਤੁਸੀਂ ਭੱਜੋ, right? First of all, getting an LMI ਹੁਣ ਅੱਜ ਕੱਲ੍ਹ LMI ਦਾ processing time almost 6-8 ਮਹੀਨੇ ਦਾ ਹੈਗਾ. And ਉਹਨਾਂ ਨੇ ਕਾਫੀ ਸ਼ੁਰੂ ਤੋਂ
ਜੋ requirements ਹੈਗੇ ਨੇ ਉੱਥੇ ਵੀ ਕਾਫੀ changes ਹੋਏ ਨੇ so LMIAs aren't easy and LMIA ਦਾ ਮਤਲਬ ਇਹ ਵੀ ਹੁੰਦਾ ਕਿ you know we are trying to convince the government ਕਿ ਅਸੀਂ ਕੋਈ local hire ਨੂੰ ਨਹੀਂ ਲੱਭ ਸਕਦੇ ਨੇ ਜੀ if I was to predict basically you know ਕਿ ਸਾਡਾ economic immigration ਜੋ pathways ਹੈਗੇ ਨੇ ਉਹ ਕਿਹੜੇ direction ਤੇ ਜਾ ਰਹੇ ਆ it seems like ਕਿ ਹੁਣ federal government high wage positions ਨੂੰ priority ਦੇ ਰਹੇ ਨੇ and ਜੋ ਲੋਗ ਹੁਣ high skilled I say quotations high skilled ਕੰਮ ਕਰ ਰਹੇ ਨੇ from the government's perspective ਉਹਨਾਂ ਨੂੰ priority ਦਿੱਤੀ ਜਾਵੇ ਹਾਂ and so when it comes to these work permit holders ਜੋ closed work permit ਹੈਗੇ ਨੇ ਪਰਸੋਂ ਮੈਂ actually ਇੱਕ potential client ਨਾਲ ਗੱਲ ਕੀਤਾ ਸੀ and they're thinking okay ਅਸੀਂ closed work permit ਦੇ ਇੱਥੇ ਕਹਾਣੀ ਸ਼ੁਰੂ ਕੀਤਾ ਸੀ you know I got some good experience ਹੁਣ ਮੈਂ ਸੋਚਿਆ ਕਿ ਜੇ ਮੈਂ ਇੱਥੇ ਕੈਨੇਡਾ ਹੁਣ ਘਰ ਬਣਾਉਣਾ ਚਾਹੁੰਦਾ I'm going to go back to school I want to go back to school and ਉਹਨਾਂ ਨੇ ਇੱਥੇ ਇੱਕ master's program ਦੇ ਵਿੱਚ admission ਲਿੱਤਾ ਪੂਰਾ family ਇੱਥੇ ਹੈਗੇ ਨੇ they're willing like ਕਿਉਂਕਿ ਉਹ ਮਾਸਟਰਸ ਕਰ ਰਹੇ ਨੇ ਫਿਰ ਫੈਮਿਲੀ ਨੂੰ ਓਪਨ ਵਰਕ ਪਰਮਿਟ ਮਿਲ ਸਕਦਾ ਜੋ ਇੱਥੇ ਵਾਈਫ ਹੈਗੇ ਨੇ ਬੱਚੇ ਸਕੂਲ ਜਾ ਸਕਦੇ ਨੇ there is that option ਜੇ ਤੁਸੀਂ genuinely ਆਪਣਾ I guess case ਬਣਾ ਸਕਦੇ ਨੇ ਕਿ ਤੁਸੀਂ ਹੁਣ ਸਟੱਡੀਜ਼ ਤੇ ਸ਼ਿਫਟ ਕਿਉਂ ਕਰ ਰਹੇ ਨੇ it's not just a matter of okay open work permit to closed work permit ਜਾਂ closed work permit to study permit ਹਰ ਸਟੈਪ ਦਾ ਇੱਕ justification ਹੋਣਾ ਚਾਹੀਦਾ ਇਮੀਗ੍ਰੇਸ਼ਨ ਦੇਖਾਂਗੇ especially ਉਹ ਲੋਕ ਜੋ ਇੱਥੇ ਕਿੰਨਾ ਟਾਈਮ ਬਾਅਦ ਲਾਈਕ ਮਤਲਬ ਇਹ ਕਿੰਨਾ ਹੁਣ ਟਾਈਮ ਸਪੈਂਡ ਕੀਤਾ ਮੇਬੀ 3 ਸਾਲ 5 ਸਾਲ ਦਾ ਇੱਥੇ ਟਾਈਮ ਸਪੈਂਡ ਕੀਤਾ ਹੁਣ ਨਵਾਂ ਪੂਰਾ ਨਵਾਂ ਨਿਊ ਸਟੇਟਸ ਹੁਣ ਸ਼ੁਰੂ ਕਰ ਰਹੇ ਨੇ there needs to be a good explanation ਕਿ ਤੁਸੀਂ logically ਇਹ step the explanation ਕਿੱਦਾਂ ਦੇ ਸਕਦੇ ਨੇ you're moving in this direction whatever this direction is right so I would just say ਕਿ does that mean ਕਿ okay CBSA ਹੁਣ deportation ਦਾ ਤਿਆਰੀ ਕਰ ਰਹੇ ਨੇ maybe like you know ਕਾਫੀ ਹੁਣ resources ਹੈਗੇ ਨੇ CBSA ਦੇ ਕੋਲ ਅਸੀਂ ਦੇਖ ਰਹੇ ਨੇ ਕਿ immigration IRCC ਜੋ work permits manage ਕਰਦੇ ਨੇ and CBSA ਤੇ ਕਾਫੀ ਹੁਣ ਆਪਸ ਵਿੱਚ ਗੱਲਾਂ ਹੁਣ ਸ਼ੁਰੂ ਹੋ ਰਹੇ ਨੇ ਕਿ ਜਦੋਂ ਵੀ ਕਿਸੇ ਦਾ let's say ਜਦੋਂ ਵੀ ਉਹ out of status ਬੰਦੇ ਨੇ I don't think ਕਿ ਉੱਥੇ ਕੋਈ ਮਤਲਬ system ਹੈਗੀ ਆ as far as I understand but ਜਿੱਥੇ ਕੋਈ application maybe restoration ਦਾ ਬਣਾਉਂਦੇ ਨੇ ਜਾਂ extension ਦਾ ਬਣਾਉਂਦੇ ਨੇ and ਉਹਨਾਂ ਨੂੰ refusal ਮਿਲਦੀ ਹੈ then I think immigration ਹੁਣ CBSA ਨੂੰ notice ਭੇਜਣੇ ਕਿ ਦੇਖੋ ਇਹ ਬੰਦਾ ਇੱਥੇ ਬੈਠਾ in Calgary for example and ਇਹਨਾਂ ਦਾ last address information email information phone information ਇਹ ਸਾਰਾ ਕੁਝ ਇੱਥੇ ਹੈਗੇ ਆ ਤੁਸੀਂ ਇਹ information ਜੋ ਤੁਸੀਂ ਕਰਨਾ ਚਾਹੁੰਦੇ ਨੇ ਤੁਸੀਂ ਕਰ ਲਓ and slowly that's how CBSA is able to move quicker towards the deportations but again I don't think CBS is the main priority deportations ਹੁੰਦੇ ਨੇ at best ਉਹ ਕਹਿੰਦੇ ਨੇ ਕਿ ਚਲੋ ਇੱਥੇ ਗੱਲ ਨਹੀਂ ਬਣੀ ਤੁਸੀਂ ਵਾਪਸ ਜਾਓ ਆਪਣੇ ਆਪ right that's their position but obviously I understand ਕਿ ਕਿੰਨੇ ਲੋਕ ਇੱਥੇ ਕਿੰਨੇ sacrifices ਬਾਅਦ ਇੱਥੇ ਆਏ ਨੇ ਕਿੰਨੇ like promises government ਨੇ ਬਣਵਾਇਆ ਸੀ right ਉਹਨਾਂ ਦੇ ਆਉਣ ਤੋਂ ਪਹਿਲੇ ਕਿ ਤੁਸੀਂ ਇੱਥੇ ਆਓ ਕੰਮ ਕਰੋ ਮਾਰਕੋ ਮੈਂਡੋਚੀਨੋ ਦੀ ਸਟੇਟਮੈਂਟ ਹੈ everyone knows it 2014 no sorry 2016 maybe it was yeah I agree come here work here live here yes right come here work here live here you have to live with the consequences and it's been the same government for that since that entire period so it's a very very tough position I don't know ਕਿ ਉਹਦਾ ਸੋਲੂਸ਼ਨ ਕੀ ਹੋ ਸਕਦਾ you know ਸੋ ਹੁਣ ਜਿਹੜੀ ਜੋ ਅਸੀਂ ਕਰ ਰਹੇ ਹਾਂ ਹੁਣ 9,27,000 ਪਹਿਲਾਂ ਅਸੀਂ 50,000 ਹੁਣ ਅਸੀਂ ਸਾਰਿਆਂ ਨੂੰ ਬਾਹਰ ਹੀ ਕੱਢੀ ਜਾਂਦੇ ਹਾਂ ਨਵੇਂ ਲਿਆ ਹੀ ਨਹੀਂ ਰਹੇ ਅਸੀਂ ਸਟੂਡੈਂਟ ਨਹੀਂ ਲੈ ਰਹੇ ਬੱਚੇ ਨਹੀਂ ਆ ਰਹੇ ਸਪਾਊਸਸ ਨਹੀਂ ਆ ਰਹੇ ਪੇਰੈਂਟਸ ਨਹੀਂ ਆ ਰਹੇ ਸੋ ਗਲੋਬਲੀ ਸਾਡੀ ਜਿਹੜੀ ਆ ਰੈਪੂਟੇਸ਼ਨ ਦੇ ਉੱਤੇ ਕੋਈ ਅਸਰ ਪਿਆ ਇਹਦਾ It's a very good question and it's a very good observation and I agree with you wholeheartedly. I know for sure. देखो मैं हूँ national position ਦੇ ਵਿੱਚ ਮੇਰਾ ਜੋ yes chair ਹੈਗੇ immigration lawyer ਜੋ ਆਪਣਾ community ਹੁੰਦੇ ਆ nationally. And so I get the privilege to speak to international chairs ਜੋ US ਦੇ ਵਿੱਚ ਬੈਠੇ ਨੇ Australia ਦੇ ਵਿੱਚ UK ਦੇ ਵਿੱਚ and I think ਹਰ ਜਗ੍ਹਾ ਦੇ ਵਿੱਚ obviously ਬਹੁਤ ਹੁਣ conservative style immigration policies ਆ ਰਹੇ ਨੇ nationalistic focused on just us but at the same time Canada ਇੱਕ unique point ਸੀ ਕਿ ਅਸੀਂ ਸਾਡਾ ਕੋਈ like ਜਿੱਦਾਂ ਅਮਰੀਕਾ ਦੇ ਵਿੱਚ ਜਾਂ UK ਦੇ ਵਿੱਚ ਇੱਕ
specific identity hondi hai. Canada, the identity hun thoda ja, it's still made up of immigrants. And so that's why internationally sada ek reputation honda si ki assi bahut like ek positive environment hai ye Canada for immigration, right? I accept that koi log hai jo a environment ka fayda uthande ne. Yes. No doubt, right? But I think by and large there's a lot more genuine service providers and genuine immigrants as opposed to the one who are bad and taking advantage. Nonetheless, internationally, the numbers speak for themselves. International students got even less than what was projected, right? Because when international branded dub and at the end of the day, those are some of our biggest economic labor tools, right? Is international students. Ithe padhai karde ne, ithe adjustments honde ne, integrations honde ne, fir baad chon workforce de vich entry hondi hai. And they're not that big of a population. I think they're only like total temporary residents, I think almost 6% hai in population. It's just not that big. Yeah. And people compete and or compare. Okay, and then what they call local students, Canadians, permanent residents, to mauka milna chahiye. I agree for sure, but that doesn't mean that internationally koi talents bhi nahi hai. So yeah, it's a real. Yeah, I think maybe 5 saal jaise 5-6 saal agge dekhde ne, and we reflect on this kind of time period. Yes, we're gonna have a lot of reality checks. And immigration right now is it's very reactive. It is not, I don't think, proactive. Yes, that's true. So ek ਹੋਰ ਦੱਸੋ ਕਿ 6 ਮਈ ਨੂੰ ਨਵੀਆਂ ਰੈਗੂਲੇਸ਼ਨਸ ਆਈਆਂ ਰਿਗਾਰਡਿੰਗ ਕੰਸਲਟੈਂਟਸ ਸੋ ਸਾਨੂੰ ਦੱਸੋ ਕਿ ਇਨਫੋਰਸਮੈਂਟ ਦਾ ਅਜੇ ਬਹੁਤ ਵੀਕ ਲਿੰਕ ਰਿਹਾ ਹੈ ਸੋ ਦੱਸੋ ਕਿ ਕੀ ਚੇਂਜਸ ਆਈਆਂ ਨੇ ਜੇ ਕੀ ਤਬਦੀਲੀਆਂ ਹੈਗੀਆਂ Yeah, I guess the question is ਕਿ ਹੁਣ immigration consultants ਉੱਤੇ ਇੰਨਾ pressure ਕਿਉਂ ਆ ਰਿਹਾ ਹਾਂਜੀ yes and I guess I'll start with this fact and jo fact hai it's directly from the consulting regulatory community jo College of Immigration Consultants assi kende ne ke basically jaise pura immigration consultant jo professionals hai ne about 58% the goal 5 saal to cut experience ਹਾਂਜੀ that means more than half of the almost 15,000 jo consultants hai ne Canada vich 5 ਸਾਲ ਤੋਂ ਘੱਟ ਐਕਸਪੀਰੀਅੰਸ ਹੈਗੇ profession ਦੇ ਵਿੱਚ ਜੀ ਇਹ ਸਾਰੇ ਮਤਲਬ complex files, refugee hearings, immigration appeals, visas, work permits, ਮਤਲਬ they're giving services without necessarily the right direction. Obviously experience the bandiya, right, and good mentorship is important, but there's a big discrepancy right now between experienced and non-experienced. That's the first point. The second point is that recently, especially जैसे हम British Columbia ਵਿੱਚ ਦੇਖਦੇ ਨੇ ਉੱਥੇ ਕਾਫੀ legislations ਹੁਣ ਸ਼ੁਰੂ ਹੋ ਰਹੇ ਨੇ to talk about these similar types of issues, and Ontario ਦੇ ਵਿੱਚ ਵੀ ਇਹ ਗੱਲਾਂ ਹੁਣ ਸ਼ੁਰੂ ਹੋ ਰਹੇ ਨੇ, and even in Alberta immigration ਜੋ act ਉਹਨਾਂ ਨੇ propose ਕੀਤਾ, right, immigration ਦਾ ਕਾਨੂੰਨ Alberta ਦੇ ਵਿੱਚ ਉੱਥੇ ਵੀ ਹੁਣ ਇਹ ਗੱਲਾਂ ਥੋੜਾ ਜਿਹਾ ਅੱਗੇ ਆ ਰਹੇ ਨੇ ਕਿ unfortunately a lot of jo immigration fraud hai it is coming from the consultant community, but that's because jaise vakil the community dekhde ne, there's probably 2,000 immigration lawyers across the country. There's 15,000 immigration consultants across the country. 2,000 vakil te 15,000 consultant, right? And I think sarkar ਇਹ ਵੀ ਜਾਣਦੇ ਨੇ ਕਿ ਜਦੋਂ ਇਹ ਨਵਾਂ ਕਾਲਜ ਸ਼ੁਰੂ ਹੋਇਆ ਸੀ, I think almost like 5 years ago, but ਉਸ ਤੋਂ ਪਹਿਲੇ ਵੀ ਕਾਫੀ ਹੁਣ questions and sawal and criticisms hai si ke jo previous administration hai si immigration consultancy ke wo proper management nahi kar rahe si apne consultancy, and then fir nawa college shuru hoya si 5 saal 2021 de vich us to baad hun aj vi hun same committee kehne ke dekho a nawa college nawa administration regulator tusi shuru kita par haje bhi same issues ho rahe ne. And I think jo announcement hoya si May 6th ek was a compensation fund da I think gal hoya si ਇਹ ਸਾਰੇ ਗੱਲਾਂ to be honest ਇਹ ਨਵਾਂ ideas ਨਹੀਂ ਹੈਗੇ ਨੇ ਇਹ ਗੱਲਾਂ actually college ਦਾ ਜੋ ਕਾਨੂੰਨ ਮਤਲਬ ਉਹਦੇ ਪਿੱਛੇ legislation ਜੋ ਹੈਗੇ college ਦੇ ਜਿੱਥੇ bylaw standards ਸਾਰਾ ਕੁਝ ਹੁੰਦੇ ਨੇ directly ਉਹਦੇ ਵਿੱਚ ਇਹ ਗੱਲਾਂ ਲਿਖੇ ਨੇ ਉਹਨਾਂ ਨੇ ਪਰ ਅੱਜ ਤੱਕ ਕਿਸੇ ਨੇ properly enforce ਨਹੀਂ ਕੀਤਾ.
And Yeah. so ਸਰਕਾਰ ਨੂੰ ਪਤਾ ਲੱਗ ਰਿਹਾ ਕਿ we actually need to force them to do what we have told them to do. And I can say, like, it's not to target consultants. Any case, the office consultants come kar dene. We have 2 very good ones, right? So it's not that har consultant kharab kam kar dene. But I can tell you that ਜਦੋਂ ਅਸੀਂ, federal court refusals, negligence ਦਾ ਕੋਈ ਗੱਲ ਨਿਕਾਲ ਦਨੇ ਫਾਈਲ ਦੇ ਵਿੱਚ, usually it is a consultant, which is unfortunate. Right. ਤੇ ਇੱਕ ਕੁਐਸਚਨ ਹੋਰ ਸਾਨੂੰ ਦੱਸੋ ਕਿ ਐਕਸਪ੍ਰੈਸ ਐਂਟਰੀ ਦੇ ਜਿਹੜੇ CRS ਜਿਹਨੂੰ ਅਸੀਂ ਕਹਿੰਦੇ ਆ, ਕ੍ਰੈਡਿਟ ਸਕੋਰ ਜਿਹੜੇ ਇਹਨਾਂ ਦੇ, ਸੋ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ 515 ਤੇ ਹਿੱਟ ਕਰ ਗਿਆ ਮਈ ਦੇ ਵਿੱਚ, ਤੇ ਇਹਨੂੰ ਹਾਈਐਸਟ ਹੁਣ ਤੱਕ ਦਾ ਰੈਕਡ ਮੰਨਿਆ ਜਾ ਰਿਹਾ ਹੈ। ਸੋ ਹੁਣ ਇਹ ਜਿਹੜਾ ਪੈਥਵੇ ਹੈ ਰੀਅਲਿਸਟਿਕਲੀ ਬੰਦ ਹੀ ਹੋ ਗਿਆ ਜੀ? ਇਹ ਹੁਣ 515 ਨੰਬਰ ਕਿੱਥੋਂ ਲੈਣੇ ਆ, ਕਿਵੇਂ ਲੈਣੇ ਆ? ਫ੍ਰੈਂਚ, that's the key now. ਸਾਰੇ ਫ੍ਰੈਂਚ ਦੇ ਪਿੱਛੇ ਜਾ ਰਹੇ ਹੁਣ ਅਲਬਰਟਾ 'ਚ ਫ੍ਰੈਂਚ ਦਾ ਕੀ ਮਤਲਬ ਹੈ ਜੇ ਅਸੀਂ ਕਰ ਲਈਏ ਤਾਂ? I fully agree with you. I think express entry ਇੱਕ ਬਹੁਤ ਵੱਡਾ reform ਹੁਣ ਹੋ ਰਿਹਾ. Actually there's consultations ਜੋ ਹੋ ਰਹੇ ਨੇ express entry ਦੇ ਨਾਲ. So basically ਜੋ express entry ਦਾ pathways ਹੈਗੇ ਨੇ ਜੋ IELTS immigration ਦੇ ਵਿੱਚ ਕੰਮ ਕਰ ਰਹੇ ਨੇ ਉਸ ਟੌਪਿਕ ਦੇ ਉੱਤੇ, ਹੁਣ ਇੱਕ ਬਹੁਤ ਵੱਡੀ ਰਿਫਾਰਮ ਹੋ ਰਹੀ ਹੈ. ਸੋ ਵੀ ਆਰ ਐਕਚੁਅਲੀ ਬੀਇੰਗ ਕੰਸਲਟਡ, ਜੋ ਪੋਜੀਸ਼ਨ ਮੈਂ ਪਿਛਲੇ ਵਾਰ ਮੈਂਸ਼ਨ ਕੀਤਾ ਸੀ ਨੈਸ਼ਨਲ ਸ਼ੇਅਰ ਦੇ ਵਿੱਚ, ਸਾਡਾ ਹੁਣ ਕੰਸਲਟੇਸ਼ਨਸ ਹੋ ਰਹੇ ਨੇ ਇਮੀਗ੍ਰੇਸ਼ਨ ਦੇ ਨਾਲ. ਬਟ ਦ ਪੁਆਇੰਟ ਇਜ਼ ਦਿਸ, ਜੇ ਅਸੀਂ 515 score ਸੋਚਦੇ ਨੇ, what does that really mean? You're thinking master's student, under 33, maybe 34 years old, right? ਜਿਹਨਾਂ ਕੋਲ maybe 2-3 ਸਾਲ ਦਾ experience ਹੈਗੀ ਆ, high job ਦਾ, right? English almost perfect, French possibly even not perfect, but high level French scores. That's kind of that's the candidate, right? At the end of the day. And generally speaking, our Jesse, economic needs, I don't think we need everyone to be in that position. Yeah. Right? So basically immigration ਦੇ ਵਿੱਚ ਹੁਣ ਕਾਫੀ I call it soul searching ਹੁਣ ਹੋ ਰਿਹਾ ਕਿ ਅਸੀਂ express entry system ਨੂੰ ਕਿੱਦਾਂ ਹੁਣ fix ਕਰੇ, ਕਿਉਂਕਿ I think it's become clear that main priority, at least as of today, main priority in Canada ਤੇ ਹੈਗੀ ਹੈ, not out of Canada. ਜੀ. Before, federal skilled worker option ਹੁੰਦਾ ਸੀ, I don't see ਕਿ I don't even know last time, like last federal skilled worker draw ਕਦੋਂ ਹੋਇਆ ਸੀ. And so what immigration is proposing is ਕਿ ਇਹ ਜੋ 3 categories ਹੈਗੇ ਨੇ, Canadian experience class, federal skilled worker, federal skilled trade, ਕਿ ਉਹ 3 categories ਨੂੰ ਅਸੀਂ ਬੰਦ ਕਰਨਾ ਚਾਹੁੰਦੇ ਨੇ, ਕਿ actually ਬਸ ਇੱਕ, like, call it one big program. Yeah. ਹੁਣ ਉਹ ਸੋਚ ਰਹੇ ਨੇ, and that's what these consultations are for. ਕਿ ਦੇਖੋ ਅਸੀਂ ਹੁਣ ਅੱਜ ਜੇ ਅਸੀਂ ਇੰਗਲਿਸ਼ ਨੂੰ ਇੰਨਾ ਪੁਆਇੰਟਸ ਦਿੰਦੇ ਨੇ, ਨਵਾਂ ਪ੍ਰੋਗਰਾਮ ਦੇ ਵਿੱਚ ਸ਼ਾਇਦ ਅਸੀਂ ਘਟਾਵਾਂਗੇ, ਜਾਂ ਫ੍ਰੈਂਚ ਅਸੀਂ ਬਹੁਤ ਜ਼ਿਆਦਾ ਹੁਣ ਫ੍ਰੈਂਚ ਦੇ ਬਹੁਤ ਜ਼ਿਆਦਾ ਪੁਆਇੰਟਸ ਮਿਲਦੇ ਨੇ, ਸ਼ਾਇਦ ਉਹ ਘਟਾਵਾਂਗੇ, ਕਿਉਂਕਿ as you just said, ਅਲਬਰਟਾ ਵਿੱਚ ਫ੍ਰੈਂਚ ਦਾ ਜ਼ਰੂਰੀ ਕੀ ਹੁੰਦਾ, right? And they're starting to understand. ਅਸੀਂ ਹੁਣ ਅਲਬਰਟਾ 'ਚ ਫ੍ਰੈਂਚ ਸਿੱਖ ਕੇ ਆ ਕੇ ਬਹਿ ਜਾਈਏ, ਇੱਥੇ ਤੇ ਵਰਤਣੀ ਕਿੱਥੇ ਆ? Yeah, I agree with you. ਇੱਥੇ ਤਾਂ ਅੰਗਰੇਜ਼ੀ ਨਹੀਂ ਵਰਤ ਹੁੰਦੀ। ਦੱਸੋ, ਮਤਲਬ ਮੈਂ ਆਈਲੈਟਸ ਕਰਕੇ ਆਵਾਂ, 8 ਬੈਂਡ ਲੈ ਕੇ ਆਵਾਂ, ਇੰਗਲਿਸ਼ ਦੇ ਪਾਸ ਕਰਕੇ ਆਵਾਂ, ਇੱਥੇ ਵਰਤਣੀ ਕਿੱਥੇ ਆ? ਮੇਰਾ ਵਕੀਲ ਪੰਜਾਬੀ ਬੋਲਦਾ, ਮੇਰਾ ਡਾਕਟਰ ਪੰਜਾਬੀ ਬੋਲਦਾ, ਮੇਰਾ ਗਰੋਸਰੀ ਸਟੋਰ ਪੰਜਾਬੀ ਬੋਲਦਾ, ਮੈਂ ਕਰਨੀ ਕੀ ਅੰਗਰੇਜ਼ੀ ਮੈਂ? You're right. Like it's so interesting ਕਿਉਂਕਿ English they're forcing the requirement, right? Yes. ਇਹ ਵੀ ਜਾਣ ਕੇ ਕਿ ਕਿੰਨੇ communities ਦੇ ਵਿੱਚ proper ਕੰਮ, day-to-day living ਹੁੰਦਾ, you don't need English the same kind of way. But it's also funny, I mean, ਜਦੋਂ ਅਸੀਂ ਹੁਣ ਇੱਦਾਂ ਸੋਚਦੇ ਨੇ ਕਿ let's say students, right, ਜਦੋਂ ਤੁਸੀਂ study ਕਰਨਾ, English testing, ਬਾਅਦ ਚ post graduation work permit, English testing, ਉਸ ਤੋਂ ਬਾਅਦ PR, apply ਕਰਨਾ, ਫਿਰ English testing, then citizenship, English testing. ਨਹੀਂ ਤਾਂ ਫਿਰ ਅੰਗਰੇਜ਼ੀ ਭੁੱਲ ਜਾਂਦੀ ਹੈ ਜਿਹੜੀ ਸਿੱਖੀ ਹੋਈ ਹੈ, ਮਤਲਬ I don't know. I don't know. It's a great business if you're doing it in English school. Yeah, it is. It's tough. But Express Entry will go through. I think by end of year we'll have a new Express Entry system. New Express Entry system ਆ ਜਾਏਗਾ ਇਸ ਸਾਲ? I think so. Okay. ਅੱਛਾ, ਸਿਟੀਜ਼ਨਸ਼ਿਪ ਸਰਟੀਫਿਕੇਟ ਜਿਹੜਾ ਉਹਦਾ ਪ੍ਰੋਸੈਸਿੰਗ ਪੀਰੀਅਡ ਬੜਾ ਅੱਗੇ ਵੱਧਦਾ ਗਿਆ, 14,000 ਐਪਲੀਕੇਸ਼ਨ ਨਵੇਂ ਆ ਗਏ ਨੇ ਜੀ, ਇੱਕ ਮਹੀਨੇ ਦੇ ਵਿੱਚ ਆ ਰਹੇ ਨੇ।
ਆ ਜਿਹੜਾ ਨਵਾਂ ਰੂਲ ਆ ਗਿਆ ਜੀ ਕਿ ਜਿਹੜਾ ਮਰਜ਼ੀ Exactly. ਹਾਂਜੀ ਮੇਰੇ ਬਾਬਾ ਜੀ ਦੇ ਨਾਨਾ ਜੀ ਇੱਥੇ ਰਹਿੰਦੇ ਹੁੰਦੇ ਸੀ ਉਹਨਾਂ ਨੂੰ ਵੀ ਦਿਓ ਸਿਟੀਜ਼ਨਸ਼ਿਪ ਹੁਣ ਮੈਨੂੰ ਵੀ ਦਿਓ ਸੋ ਕੀ ਹੋ ਰਿਹਾ ਉੱਥੇ I think mainly US and Europe I'm seeing ਉਹ ਦੋਨੋਂ ਦੋ ਜਗ੍ਹਾ ਤੋਂ ਕਾਫੀ applications ਅੰਦਰ ਆ ਰਹੇ ਨੇ ਕਿਉਂਕਿ there's so many it's a very simple fact it's history right ਕਿੰਨੇ families ਇੱਥੇ maybe ਉਹਨਾਂ ਦਾ ਲਾਈਫ ਸ਼ੁਰੂ ਹੋਇਆ ਸੀ overseas ਚਲੇ ਗਏ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਯਾਰ ਮੇਰੇ ਬੱਚੇ ਨੂੰ ਵੀ citizenship ਮਿਲ ਸਕਦੀ ਹੈ let's do it right it's that simple ਨਵਾਂ law ਉਹਨਾਂ ਨੇ ਸ਼ੁਰੂ ਕੀਤਾ and many people are taking advantage 14,000 ਐਪਲੀਕੇਸ਼ਨਾਂ ਵੱਧ ਗਈਆਂ Canada has a very strong passport right that's true it's really that simple ਤੇ ਜਿਹਦੇ ਕੋਲ PR ਹੈਗਾ ਕਾਰਡ ਜਤਨ ਜੀ ਇਟਸ ਅ ਕੁਐਸਚਨ ਫਰੋਮ ਆਰ ਲਿਸਨਰਸ ਕਿ ਜਿਹਦੇ ਕੋਲ PR ਹੈਗਾ ਉਹਨੂੰ ਮਿਨੀਮਮ ਪੀਰੀਅਡ ਕਿੰਨਾ ਰਹਿਣਾ ਪਏਗਾ ਕੈਨੇਡਾ ਦੇ ਵਿੱਚ ਟੂ ਮੇਨਟੇਨ ਇਟ Yeah, it's a good question. I guess simple fact A ਹੈਗੀ ਕਿ ਜੇ ਤੁਹਾਡੇ ਕੋਲ PR ਕਾਰਡ ਹੈਗਾ ਜਾਂ ਤੁਸੀਂ PR ਹੈਗੇ ਨੇ ਤੁਸੀਂ ਇੱਥੇ ਮਿਨੀਮਮ 2 ਸਾਲ ਦਾ ਟਾਈਮ ਸਪੈਂਡ ਕਰਨਾ ਫਿਜ਼ੀਕਲੀ on the ground ਜੀ ਉਹ evaluation ਇੱਕ 5 ਸਾਲ the time frame ਦੇ ਵਿੱਚ ਹੁੰਦੀ ਹੈ ਜੀ ਸੋ 5 ਸਾਲਾਂ ਦੇ ਵਿੱਚ 2 ਸਾਲ ਕੈਨੇਡਾ 'ਚ ਰਹਿਣਾ ਜ਼ਰੂਰੀ ਹੈ I guess ਇੱਕ ਸਪੈਸ਼ਲ ਰੂਲ ਇੱਕ ਹੈਗਾ ਕਿ ਜੇ ਤੁਸੀਂ ਬਾਹਰ ਜਾਂਦੇ ਨੇ and you are married to a Canadian citizen ਜੀ ਜੇ ਤੁਸੀਂ ਉਹਨਾਂ ਦੇ ਨਾਲ ਬਾਹਰ ਤੁਸੀਂ ਜਾ ਰਹੇ ਨੇ ਫਿਰ ਉਹ ਪੁਆਇੰਟਸ ਤੁਹਾਡੇ ਅਗੇਂਸਟ ਨਹੀਂ ਹੁੰਦੇ ਓਕੇ ਤਾਂ ਤੁਸੀਂ ਬਾਹਰ ਵੀ 1 ਸਾਲ 2 ਸਾਲ ਆਪਣੇ ਕੈਨੇਡੀਅਨ ਸਪਾਊਸ ਦੇ ਨਾਲ ਹਸਬੈਂਡ ਵਾਈਫ ਦੇ ਨਾਲ ਤੁਸੀਂ ਰਹਿ ਸਕਦੇ ਨੇ ਤੁਹਾਡਾ ਫਿਰ ਇੱਕ ਨੈਗੇਟਿਵ ਪੁਆਇੰਟ ਨਹੀਂ ਬਣਦੇ ਕਿ ਤੁਸੀਂ ਇੰਨਾ ਟਾਈਮ ਬਾਹਰ ਰਹੇ ਜੀ ਤੇ ਨਾਓ ਦੀ ਫਾਈਨਲ ਵਰਡ ਸਰ Well, I will see everyone next month. I'm ਬਹੁਤ excited ਹੈਗੇ ਕਿਉਂਕਿ next week ਸਾਡਾ ਇੱਕ national conference ਹੋਣਾ Ottawa ਦੇ ਵਿੱਚ, so I'm sure I'll have much news to share. But as usual, I guess stay patient. sabr. Main principle ਹੁਣ ਬਣ ਗਿਆ ਸਾਡੇ immigration system ਦੇ ਵਿੱਚ. But thank you again for having me. It was a pleasure. ਬਹੁਤ ਮਿਹਰਬਾਨੀ ਜਤਨ ਜੀ. Thank you very much for joining us. Thank you.